ਪੰਜਾਬ ਵਿੱਚ ਲਗਾਤਾਰ ਨਸ਼ੇ ਨਾਲ ਹੋਣ ਵਾਲੀਆਂ ਮੌਤਾਂ ਦਾ ਸਿਲਸਿਲਾ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਜਲਾਲਾਬਾਦ ਦੇ ਨਜ਼ਦੀਕੀ ਪਿੰਡ ਮੁਹਕਮ ਅਰਾਈਆਂ ਵਿੱਚ 30 ਸਾਲਾ ਮਨਜੀਤ ਸਿੰਘ ਦੀ ਮੌਤ ਹੋਈ ਹੈ। ਮ੍ਰਿਤਕ ਮਨਜੀਤ ਸਿੰਘ ਦੇ ਮਾਪਿਆਂ ਦੇ ਦੱਸਣ ਮੁਤਾਬਕ ਉਸਦੀ ਮੌਤ ਰਾਤ ਸਮੇਂ ਦਸਤ ਉਲਟੀਆਂ ਲੱਗਣ ਕਰਕੇ ਹੋਈ ਹੈ, ਪਰ ਪਿੰਡ ਵਾਸੀਆਂ ਵੱਲੋਂ ਕੁਝ ਇੱਕ ਲੋਕਾਂ ਵੱਲੋਂ ਕੈਮਰੇ ਸਾਹਮਣੇ ਅਤੇ ਕੁਝ ਇੱਕ ਲੋਕਾਂ ਵੱਲੋਂ ਕੈਮਰੇ ਦੇ ਅੱਗੇ ਨਾ ਆਉਣ ਦੀ ਸ਼ਰਤ 'ਤੇ ਦੱਸਿਆ ਗਿਆ ਕਿ ਮ੍ਰਿਤਕ ਦੀ ਮੌਤ ਦੇ ਪਿੱਛੇ ਕਾਰਨ ਨਸ਼ਾ ਹੈ। ਇੱਥੇ ਦੱਸਣਯੋਗ ਹੈ ਕਿ ਮ੍ਰਿਤਕ ਦਾ ਵੱਡਾ ਭਰਾ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਨਸ਼ੇ ਦਾ ਆਦੀ ਹੈ, ਉਸ ਨੂੰ ਨਸ਼ਾ ਛਡਾਓ ਕੇਂਦਰ ਰਾਜਸਥਾਨ ਵਿੱਚ ਭਰਤੀ ਕਰਵਾਇਆ ਗਿਆ ਹੈ। ਇਹ ਮੁੰਡਾ ਵੀ ਨਸ਼ਾ ਇਹੋ ਕਰਦਾ ਸੀ ਚਿੱਟੇ ਦਾ, ਅਤੇ ਇਹਦਾ ਇੱਕ ਬ੍ਰਦਰ ਵੀ ਬੜਾ ਹੈ ਜੋ ਆਪਣੇ ਸੈਂਟਰ ਵਿੱਚ ਦਾਖਲ ਕੀਤਾ ਹੋਇਆ ਨੇ ਵਿਦਿਆਨਗਰ। ਗੱਲ ਇਹ ਵੀ ਨਸ਼ਾ ਤਾਂ ਅੱਜ ਪੂਰੇ ਪੰਜਾਬ ਦੇ ਵਿੱਚ ਘਰ ਘਰ ਪਹੁੰਚ ਚੁੱਕਾ ਹੈ। ਅੱਜ ਜੇ ਗੱਲ ਕਰੀਏ ਪਿੰਡ ਰਾਈਆਂ ਵਾਲੇ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ, ਜਿਹੜਾ ਨੌਜਵਾਨ ਨਸ਼ੇ ਕਾਰਨ ਮਰ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਜਿਹੜਾ ਉਹਨਾਂ ਦੇ ਪਿੰਡ ਮੁਹਕਮ ਅਰਾਈ ਅਤੇ ਨਾਲ ਦੇ ਲਾਗਲੇ ਪਿੰਡਾਂ ਵਿੱਚ ਨਸ਼ਾ ਸ਼ਰੇ ਆਮ ਵਿਕਦਾ ਹੈ। ਜਦੋਂ ਉਹਨਾਂ ਨੂੰ ਇਸ ਸੰਬੰਧ ਪੁੱਛਿਆ ਕਿ ਇਸ ਸੰਬੰਧ ਵਿੱਚ ਕੀ ਪੁਲਿਸ ਨੂੰ ਕਦੇ ਸੂਚਿਤ ਕਰਦੇ, ਉਹਨਾਂ ਨੇ ਦੱਸਿਆ ਕਿ ਪੁਲਿਸ ਨੂੰ ਸੂਚਿਤ ਕਰਨ 'ਤੇ ਪੁਲਿਸ ਵੱਲੋਂ ਛਾਪਾਮਾਰੀ ਕਰਕੇ ਖਾਨਾ ਪੂਰਤੀ ਕੀਤੀ ਜਾਂਦੀ, ਕਿਉਂਕਿ ਪੁਲਿਸ ਵਾਲਿਆਂ ਦੀ ਸਹਿਮਤੀ ਤੋਂ ਬਿਨਾਂ ਇਹ ਨਸ਼ਾ ਨਹੀਂ ਵਿਕ ਸਕਦਾ। ਪੁਲਿਸ 'ਤੇ ਸਿੱਧੇ ਸਿੱਧੇ ਲੋਕਾਂ ਨੇ ਇਲਜ਼ਾਮ ਲਾਇਆ ਕਿ ਜਿਹੜਾ ਇਹ ਨਸ਼ਾ ਸਾਡੇ ਪਿੰਡਾਂ 'ਚ ਵਿਕਦਾ ਉਹ ਪੁਲਿਸ ਦੀ ਸਰਪ੍ਰਸਤੀ ਹੇਠ ਵਿਕਦਾ ਹੈ। ਜਿੰਨਾ ਚਿਰ ਪੁਲਿਸ ਸਰਕਾਰਾਂ ਨਹੀਂ ਸੁਧਰਦੀਆਂ ਉਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ ਜੀ। ਹੁਣ ਪਿੰਡ ਵਾਲਾ ਚੱਲ ਮੈਂ ਹੀ ਹਾਂ ਜੇ ਮੈਂ ਰੌਲਾ ਪਾਉਣਾ ਅਤੇ ਉਹਨਾਂ ਸਵੇਰੇ ਮੇਰੇ ਘਰੇ ਜੋੜ ਕੇ ਚੱਲਿਆ ਵੀ ਤੈਨੂੰ ਵੀ ਤਕਲੀਫ ਹੈ, ਇਕੱਲੇ ਬੰਦੇ ਜਾਂ ਤਾਂ ਪਿੰਡ ਇਕੱਠਾ ਹੋ ਕੇ ਪਵੇ ਤਾਂ ਫਰਕ ਪੈਂਦਾ, ਪਰ ਜਿੰਨਾ ਚਿਰ ਪੁਲਿਸ ਸਿੱਧੀ ਨਹੀਂ ਹੁੰਦੀ ਉਨਾ ਚਿਰ ਇਹ ਕੰਮ ਨਹੀਂ ਬਣਦਾ ਜੀ। ਸਾਰੀ ਪੁਲਿਸ ਨੂੰ ਪਤਾ ਹੈ ਵੀ ਮੁਹਕਮ ਲਾਈਆਂ ਟੰਡੀਆਂ ਕੀ ਹੋ ਰਿਹਾ, ਪਰ ਕੋਈ ਨਹੀਂ ਆਉਂਦੇ ਨੇ ਚੋਰੀ ਛੱਪੀਆਂ, ਇੱਧਰ ਤਾਂ ਗੇੜਾ ਕੱਢਿਆ, ਇੱਧਰ ਕੱਢਿਆ, 2-4 ਸੌ ਪਾਇਆ ਜੇਬ 'ਚ ਗਏ, ਬਸ ਗੱਲ ਮੁੱਕ ਜਿਹੜਾ ਹੈ। ਪੁਲਿਸ ਨੇ ਆਪ ਮਿਲੀ ਭੁਗਤ ਦੇ ਵਿੱਚ ਇਹ ਕੰਮ ਚੱਲ ਰਿਹਾ, ਵੱਡੇ ਵੱਡੇ ਅਫਸਰ ਵੱਡੇ ਵੱਡੇ ਲੀਡਰ ਸਾਰੇ ਇਹਨਾਂ ਨਾਲ ਮੁੱਕਿਆ ਹੁੰਦਾ, ਮਹੀਨਾ ਮੁੱਕਿਆ ਹੁੰਦਾ ਇਹਨਾਂ ਦਾ, ਹੈਂ। ਉੱਪਰੋਂ ਇਹ ਕਹਿਣਗੇ ਵੀ ਅਸੀਂ ਚਲੋ ਛਾਪਾ ਮਾਰਦੇ ਹਾਂ, ਉਹ ਫੋਨ ਪਹਿਲਾਂ ਕਰਦੇ ਹੁੰਦੇ ਵੀ ਜੇ ਹੈਗਾ ਹੈ ਤਾਂ ਆਸੇ ਪਾਸੇ ਕਰ ਲਿਆ, ਅਸੀਂ ਗੇੜਾ ਮਾਰ ਕੇ ਵਾਪਸ ਆ ਜਾਵਾਂਗੇ। ਪ੍ਰਸ਼ਾਸਨ ਸੁੱਤਾ ਪਿਆ ਹੈ, ਕੁੰਭਕਰਨ ਦੀ ਨੀਂਦ, ਥਾਂ ਥਾਂ 'ਤੇ ਚਿੱਟੇ ਦੀਆਂ ਪੁੜੀਆਂ, ਇੱਥੋਂ ਤੱਕ ਕਿ ਕਰਿਆਨੇ ਵਾਲੀ ਦੁਕਾਨਾਂ ਤੋਂ ਵੀ ਛੋਟੀਆਂ ਛੋਟੀਆਂ ਪੁੜੀਆਂ ਦੇ ਵਿੱਚ ਨਸ਼ੇ ਦੀਆਂ ਗੋਲੀਆਂ ਮਿਲ ਰਹੀਆਂ ਨੇ, ਵਿਕ ਰਹੀਆਂ ਨੇ, ਸ਼ਰੇ ਆਮ ਜਿੰਨੀਆਂ ਮਰਜ਼ੀ ਲੈ ਲਓ, ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ ਹੈ ਇਸ ਪਾਸੇ। ਪ੍ਰਤੀ ਦਿਨ ਨੌਜਵਾਨ ਮਰ ਰਹੇ ਨੇ ਨਸ਼ੇ ਦੀ ਓਵਰਡੋਜ ਦੇ ਨਾਲ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ, ਖਾਸ ਕਰਕੇ ਸਾਡੇ ਜਲਾਲਾਬਾਦ ਬਲਾਕ ਦੇ ਵਿੱਚ। ਥਾਂ ਥਾਂ 'ਤੇ ਕਈ ਪਿੰਡਾਂ ਦੇ ਵਿੱਚ ਮੇਰੇ ਕੋਲ ਲਿਸਟ ਹੈ ਜਿੱਥੇ ਨਸ਼ਾ ਵਿਕ ਰਿਹਾ, ਵਿਕਾ ਰਹੇ ਨੇ ਲੋਕ, ਕੋਈ ਅਧਿਕਾਰੀ ਵੀ ਛੋਟੇ ਲੈਵਲ ਦੇ ਪੁਲਿਸ ਦੇ ਅਧਿਕਾਰੀ ਵੀ ਨਾਲ ਰਲੇ ਹੋਏ ਆ। ਮੀਡੀਆ ਨਾਲ ਗੱਲਬਾਤ ਕਰਦੇ DSP ਅਮਰਜੀਤ ਸਿੰਘ ਸਿੱਧੂ ਜਲਾਲਾਬਾਦ ਨੇ ਦੱਸਿਆ ਕਿ ਮਾਂ ਪਿਓ ਦੇ ਬਿਆਨਾਂ ਦੇ ਆਧਾਰ 'ਤੇ 174 ਦੀ ਕਾਰਵਾਈ ਕਰਦੇ ਹੋਏ ਪੋਸਟਮਾਰਟਮ ਲਈ ਜਿਹੜੀ ਲਾਸ਼ ਨੂੰ ਫਾਜ਼ਿਲਕਾ ਭੇਜ ਦਿੱਤਾ ਗਿਆ ਹੈ। ਮਨਜੀਤ ਸਿੰਘ ਪੁੱਤਰ ਕਤਕੂ ਸਿੰਘ 30 ਸਾਲ ਉਮਰ ਦਾ ਵਿਅਕਤੀ ਹੈ, ਜਿਹੜਾ ਸ਼ਾਦੀਸ਼ੁਦਾ ਹੈ, ਉਹਦੀ ਡੈਥ ਹੋਈ ਸੀ। ਉੱਥੇ ਗਏ ਹਾਂ ਮੌਕੇ 'ਤੇ ਜਾ ਕੇ, ਉਹਦੇ ਪਿਤਾ ਕੱਕੂ ਸਿੰਘ ਸਾਨੂੰ ਬਸੰਤਾ ਸਿੰਘ ਦਾ ਬਿਆਨ ਲਿਖਿਆ, ਜਿਹਨੇ ਦੱਸਿਆ ਵੀ ਉਹ ਹੈਪੇਟਾਈਟਸ ਸੀ ਦਾ ਮਰੀਜ਼ ਸੀ, ਜਿਹਦੀ ਦਵਾਈ ਚੱਲਦੀ ਸੀ। ਕੱਲ੍ਹ ਤੋਂ ਉਹਨੂੰ ਟੱਟੀਆਂ ਉਲਟੀਆਂ ਜ਼ਿਆਦਾ ਲੱਗੀਆਂ ਸੀ, ਅੱਜ ਉਹਨੂੰ ਫਰੀਦਕੋਟ ਲੈ ਕੇ ਜਾ ਰਹੇ ਸੀ GGS 'ਤੇ, ਮਾਮੂ ਜੋਈਆਂ ਟੋਲ ਬੈਰੀਅਰ 'ਤੇ ਜਾ ਕੇ ਉਹਦੀ ਜਿਹੜੀ ਹਾਲਤ ਖਰਾਬ ਹੋ ਗਈ, ਉਹਨੂੰ ਐਮਰਜੈਂਸੀ ਜਲਾਲਾਬਾਦ ਸਿਵਲ ਹਸਪਤਾਲ ਲਿਆਏ, ਪਰ ਡਾਕਟਰ ਕੋਲ ਪਹੁੰਚਦਿਆਂ ਤੋਂ ਪਹਿਲਾਂ ਹੀ ਉਹਨਾਂ ਦੇ ਕਹਿਣ ਮੁਤਾਬਕ ਵੀ ਉਹਦੀ ਡੈਥ ਹੋ ਗਈ ਸੀਗੀ। ਇਹ ਉਹਦਾ ਬਿਆਨ ਲਿਖ ਕੇ 174 ਦੀ ਕਾਰਵਾਈ ਕਰਾਈ ਜਾ ਰਹੀ ਆ। ਹੋਰ ਵੀ ਜਿਹੜਾ ਆਂਢ ਗੁਆਂਢ 'ਚੋਂ ਲੋਕਾਂ ਦੇ ਬਿਆਨ ਲਿਖੇ ਆ, ਉਹਨਾਂ ਨੇ ਇਹੀ ਕਿਹਾ ਵੀ ਇਹ ਜਿਹੜਾ ਬਿਮਾਰ ਰਹਿੰਦਾ ਸੀ ਉਹਦਾ ਵੱਡਾ ਭਰਾ ਮਲਕੀਤ ਸਿੰਘ ਆ ਜਿਹੜਾ,
ਉਹ ਕਿਸੇ ਰੈ ਸਿੰਘ ਨਗਰ ਕਿਸੇ ਹਸਪਤਾਲ 'ਚ ਦਾਖਲ ਆ, ਉਹਦਾ ਪਤਾ ਲੱਗਿਆ ਵੀ ਉਹ ਨਸ਼ਾ ਛੱਡਦਾ ਹੈ। ਪੋਸਟਮਾਰਟਮ ਦੀ ਰਿਪੋਰਟ ਵਿੱਚ ਕੁਝ ਵੀ ਗੱਲ ਸਾਹਮਣੇ ਆਵੇ, ਪਰ ਹਾਲ ਦੀ ਘੜੀ ਇੱਕ ਮਾਂ ਬਾਪ ਨੇ ਆਪਣੇ ਜਵਾਨ ਪੁੱਤਰ ਨੂੰ ਖੋਇਆ ਹੈ ਅਤੇ 5 ਸਾਲ ਪਹਿਲਾਂ ਵਿਆਹੀ ਮੁਟਿਆਰ ਨੇ ਆਪਣੇ ਪਤੀ ਨੂੰ ਖੋਇਆ ਹੈ। ਜਲਾਲਾਬਾਦ ਤੋਂ ਹਰਪ੍ਰੀਤ ਮਹਿਮੀ।